गुड मॉर्निंग, सत श्री अकाल जी। सारिया का बहुत बहुत स्वागत है साडे यूट्यूब चैनल मिस्टर एनवीसी स्किल दे विच। उम्मीद करती हाँ सारे जाने बहुत वधिया होवोगे। सो शुरुआत करते हैं जी अज के ब्लॉग की। टाइम 9:30 हो चुका, तो अच्छ मैं उठी थी 8 बजे, क्योंकि सिर्फ महकमे स्कूल जाना सीगा, जोवन नहीं गया। तो जोवन रेडी होके गया अपनी बुआ के नाल, रेडी भी उन्होंने बुआ ने किया, मैं तो लेट ही उठी अच। सो चलो जी, हम आप चलते हैं नीचे। अखा मेरिया काफ़ी हद तक ठीक ने, बट अज भी आप चश्मे लगा के ही रखांगे, क्योंकि नीचे किसी और इन्फेक्शन हो जाए। वैसे तो चल रही है बहुत ज़्यादा इन्फेक्शन, यही सब हो रही है, बट फिर भी परहेज रखना चाहिए थोड़ा जहा। सो चलो चलिए आप नीचे। कुछ टाइम दफ्तर बैठने तो बाद इंद्रजीत की कर रहे हैं वीडियो बनाते हैं, पहले मैंने फोर्स कर लगे इसके तू बना, मैं क्या जिन्ना चेर चश्मे लगे मैं नहीं बनाऊ। चलो अगली वीडियो ला माइक। मैं क्या करना माइक तू बैठ दी, तारीफ करनी है बस तेरी ना, मैं नहीं करनी हैगी। हां नहीं बस मैं कोई कमी लगी, कमी बोल दी नाली। नहीं नहीं सोना बोल ले, नहीं यार बाहर बन ले तू ये ना ये रख तो। कितने दिन हो गए मैं इधर आई हो नहीं, कितने डिजाइन नए बने हुए ने बेडा दे, मैं आउंदी हो नहीं इधर हूं, पर हूं इधर ही रहा करांगे आपां। बहुत सारे डिजाइन नए बने हुए ने, कोठे पे आओ डिजाइन नए बने हुए ने तब दो। आ भी न्यू बन के आया, ओ कैमरामैन है चाय पी रहा। चल लंघ जा, इधर डॉक्टरी कर लगे कबूतर की वजह, कबूतर भी दिखाई न्यू बेड रेडी हुआ अपने को, ए वाला डिजाइन बहुत ही सोहना। हाइड्रोलिक है ना, हाइड्रोलिक लैंप देखो कितने फैंसी ने। हम आप पीछे देख लीजिए कि कबूतर की होया, कि डॉक्टर सद्या होया, इन्होंने कर रहे ने पीछे कि डॉक्टर सद्या होया, उपर बैठा उपर। चलो जी हम आप चलिए अपने एरिए, जसविंदर का फोन भी आ गया, उन्हें दस कि शायद मैं उपर ही हाँ, कह रही दीदी तो नीचे नहीं आई, तो मैं कदों भी आई हुई हाँ नीचे, तो आ रही हूँ बस उधर। तो चलो हम आप चलिए उधर, थोड़ा टाइम बैठिए, थोड़िया किश्त वगैरह आई हुई वो भी चढ़ाने वाली पे कम कर लीजिए आप। लो जी ट्यूशन क्लास हो गई अपनी ओवर, तो चलो हूँ मैं चलती हूँ उधरली शॉप के, तो काफ़ी सारी गल्लां ने इंद्रजीत नाल डिस्कशन करनिया ने अपने, वो करते हैं तो हूँ मेरे माइंड है ताजिया ताजिया, फिर मैं भुल जाना उन्होंने, काफ़ी दसना से कुछ डिस्कस करना से, वो करते हैं फिर चलते हैं उपर टाइम के नाल ही। तो कल का भी शड्यूल थोड़ा मेरे ख्याल बिजी रहने वाला, तो वो भी टाइमिंग सैट करते हैं डैडी पुछ के, डैडी जी ने टाइमिंग सैट करके फिर मैं अपने फ्रेंड सर्कल भी दसना कि टाइमिंग आ, तो फिर असं कल सारिया ने जाना आ, हजे तक तो पक्की सलाह साड़ी जान दी, बाकी कल दसेगा टाइम। लो
ਆਓ ਜੀ ਟਾਈਮ ਹੋ ਗਿਆ 7:30 ਦਾ ਤੇ ਮੈਂ ਆ ਗਈ ਹਾਂ ਉੱਪਰ ਇੰਦਰਜੀਤ ਵੀ ਬਸ ਆ ਰਹੇ ਨੇ ਸ਼ਾਪ ਆਪਾਂ ਨੇ ਵਧਾ ਦਿੱਤੀ ਆ ਤੇ ਮੈਂ ਗਈ ਸੀ ਦੂਸਰੀ ਸ਼ਾਪ ਦੇ ਵਿੱਚ ਵੀ ਚਲੋ ਇੰਦਰਜੀਤ ਫ੍ਰੀ ਹੋਣਗੇ ਥੋੜੀ ਜੀ ਡਿਸਕਸ਼ਨ ਜੀ ਕਰਨੀ ਸੀ ਬਟ ਉਹ ਫ੍ਰੀ ਨਹੀਂ ਸੀਗੇ ਕਸਟਮਰ ਆਏ ਹੋਏ ਸੀ ਉਹਨਾਂ ਕੋਲ ਤੇ ਕੇਸ ਪਵਾ ਰਹੇ ਸੀ ਬਾਜ਼ਾਰ ਦਾ ਫਨਾਸ ਕਰਵਾ ਰਹੇ ਸੀ ਤਾਂ ਕਰਕੇ ਫਿਰ ਚਲੋ ਹੁਣ ਆਪਾਂ ਡਿਨਰ ਕਰਨ ਲੱਗੇ ਕਰਾਂਗੇ ਗੱਲਾਂ ਬਾਤਾਂ ਫਿਲਹਾਲ ਆਪਾਂ ਹੋਈਏ ਫਰੈਸ਼ ਅਪ ਤੇ ਫਿਰ ਕਰੀਏ ਡਿਨਰ ਦੀ ਤਿਆਰੀ ਵਾਸ਼ਿੰਗ ਮਸ਼ੀਨ ਵੀ ਲਗਾਉਣੀ ਹੈ ਡੇਲੀ ਦੇ ਕੰਮ ਉਹੀ ਬੋਰ ਹੋ ਜਾਂਦਾ ਬੰਦਾ ਡੇਲੀ ਇੱਕੋ ਕੰਮ ਕਰ ਕਰਕੇ ਉੱਪਰ ਆ ਕੇ ਬਾਕੀ ਦੇ ਕੰਮ ਤਾਂ ਆਪਾਂ ਬਾਅਦ 'ਚ ਕਰਾਂਗੇ ਪਹਿਲਾਂ ਮੈਂ ਜਿਹੜੇ ਪੋਸਟਰ ਲੱਗੇ ਸੀ ਆਪਣੇ ਹੁਣ ਆਹ ਧੀਆਂ ਦੇ ਮੇਲੇ ਤੇ ਉਹਦੇ ਵਿੱਚ ਜਿਹੜੀਆਂ ਫੋਟੋਆਂ ਸੀ ਮੈਂ ਸਾਰਿਆਂ ਦੀਆਂ ਕੱਟ ਲਈਆਂ ਸੀਗੀਆਂ ਤੇ ਆਪਣੀ ਤੇ ਇੰਦਰਜੀਤ ਦੀ ਵੀ ਕੱਟ ਲਈ ਸੀਗੀ ਹੁਣ ਮੈਂ ਸੋਚ ਰਹੀ ਹਾਂ ਕਿੱਥੇ ਲਗਾਵਾਂ ਤੇ ਰੂਮ ਦੇ ਵਿੱਚ ਤਾਂ ਕਿਤੇ ਅੱਛੀਆਂ ਨਹੀਂ ਲੱਗਣਗੀਆਂ ਉਹ ਤੇ ਫਿਰ ਮੈਂ ਡਰੈਸ ਰੂਮ ਦੇ ਵਿੱਚ ਸੋਚਿਆ ਕਿ ਅਲਮੀਰਾ ਦੇ ਉੱਪਰ ਲਗਾ ਦਿੰਦੀ ਹਾਂ ਹੁਣ ਮੈਂ ਦੇਖਦੀ ਹਾਂ ਸੈਲੋ ਟੇਪ ਪਤਾ ਨਹੀਂ ਬੱਚਿਆਂ ਨੇ ਕਿੱਥੇ ਪੋ ਦਿੱਤੀ ਲੱਭ ਕੇ ਉਹ ਲਗਾਉਣੀ ਆ ਤੇ ਤੁਹਾਨੂੰ ਵੀ ਦਿਖਾਉਣੀ ਆ ਇਹ ਵਾਲੀਆਂ ਸੀਗੀਆਂ ਫੋਟੋਆਂ ਜਿਹੜੀਆਂ ਮੈਂ ਬੈਨਰ ਤੋਂ ਕੱਟ ਕੀਤੀਆਂ ਸੀਗੀਆਂ ਤੇ ਹੁਣ ਆਪਾਂ ਇਹਨਾਂ ਨੂੰ ਲਗਾਵਾਂਗੇ ਫਿਰ ਲਗਾ ਕੇ ਦਿਖਾਉਣੀ ਆ ਤੁਹਾਨੂੰ ਕਿੱਥੇ ਲਗਾਉਣੇ ਆ ਆਪਾਂ ਅਲਮੀਰਾ ਤੇ ਲਗਾ ਦੇਣੀਆਂ ਨੇ ਮੈਂ ਅਸੀਂ ਆਏ ਸੀ ਉੱਪਰ ਡਿਨਰ ਕਰਨ ਤੋਂ ਬਾਅਦ ਕੱਪੜੇ ਵਾਸ਼ ਹੋ ਗਏ ਸੀ ਆਪਣੇ ਵਾਸ਼ਿੰਗ ਮਸ਼ੀਨ ਦੇ ਵਿੱਚੋਂ ਕੱਢ ਦਿੱਤੇ ਨੇ ਇਹਨਾਂ ਲਾਈਟ ਲਗਾਈਏ ਆਪਾਂ ਦੇਖ ਕੇ ਬੱਚੇ ਕੱਸ ਦੇ ਵਿੱਚ ਨਾ ਲੱਗਿਓ ਕਿੰਨਾ ਹਨੇਰਾ ਪਿਆ ਇੱਥੇ ਲਓ ਤੇ ਅੱਖਾਂ ਮੇਰੀਆਂ ਕਾਫੀ ਹੱਦ ਤੱਕ ਠੀਕ ਨੇ ਬਟ ਹਜੇ ਵੀ ਹੈਗੀ ਆ ਥੋੜ੍ਹੀ ਸਵੈਲਿੰਗ ਅੱਜ ਹਵਾ ਬਿਲਕੁਲ ਨਹੀਂ ਚੱਲ ਰਹੀ ਇੰਨੀ ਜ਼ਿਆਦਾ ਗਰਮੀ ਹੋਈ ਪਈ ਆ ਉੱਪਰ ਨਾ ਤੂੰ ਅੱਜ ਸਾਰਾ ਦਿਨ ਕੀ ਕੀਤਾ ਤੂੰ ਕੀ ਕੀਤਾ ਅੱਜ ਸਾਰਾ ਦਿਨ ਮੇਰੇ ਕੋਲ ਤਾਂ ਆਇਆ ਨਹੀਂ ਤੂੰ ਆ ਸ਼ਰਟ ਤੇ ਕੀ ਲਿਖਿਆ ਮਾਲਾ ਲਾਲ ਦਾ ਗਾਣਾ ਸੁਣਾ ਹਾਂ ਮਾਲਾ ਲਾਲ ਦਾ ਰੰਗ ਸਾਵਲਾ ਬਾਪੂ ਤੇ ਗਿਆ ਬਾੜਾ ਨਹੀਂ ਹਾਲਤ ਦੇਖ ਲਾ ਤੂੰ ਅੱਜ ਕੀ ਬਣਾਈ ਆ ਆਪਦੀ ਖੇਡ ਖੇਡ ਕੇ ਸਾਰਾ ਦਿਨ ਆਓ ਜੀ ਉੱਪਰ ਤਾਂ ਗਰਮੀ ਬਹੁਤ ਜ਼ਿਆਦਾ ਬਿਲਕੁਲ ਵੀ ਹਵਾ ਨਹੀਂ ਚੱਲ ਰਹੀ ਜਿਹਨੂੰ ਕਹਿ ਦਿੰਦੇ ਨੇ ਪੱਤਾ ਵੀ ਨਹੀਂ ਹਿਲਦਾ ਉਹ ਵੀ ਨਹੀਂ ਹਿਲ ਰਿਹਾ ਬਾਕੀ ਤੇ ਚਲੋ ਆਪਾਂ ਤਾਂ ਚੱਲਦੇ ਹਾਂ ਨੀਚੇ ਜੋ ਮੈਂ ਅੱਗੇ ਦੇਖ ਕੇ ਹਨੇਰਾ ਹੋ ਗਿਆ ਤੇ ਚਲੋ ਨੀਚੇ ਚੱਲੀਏ ਕਰੀਏ ਏ ਸੀ ਦੇ ਵਿੱਚ ਬੈਠ ਕੇ ਰੈਸਟ ਤੇ ਚਲਾਈਏ ਥੋੜਾ ਬਹੁਤਾ ਫੋਨ ਚੱਲ ਪਾਊਗੀ ਹੁਣ ਚੱਜ ਨਾ ਪਵਾ ਲਾ ਪੈ ਚੱਲ ਹੌਲੀ ਮੈਂ ਇੱਕ ਦੇਖ ਕੇ ਅੱਖ ਤੋਂ ਬੰਦ ਕਰ ਅੱਖ ਹੁਣ ਜੋ ਪੈ ਗਈ ਲਗਾ ਨੂੰ ਅੱਖ ਪੈ ਗਈ ਹਾਂਜੀ ਤਾਂ ਦੂਜੀ ਖੋਲ ਹੁਣ ਮੈਂ ਕਿਹਾ ਖੋਲ ਮੈਂ ਕਿ ਦੂਰ ਵਿੱਚ ਨਾ ਮਾਰੀ ਮੈਂ ਕਿ ਦੂਰ ਰੱਖ ਬਾ ਅੱਖ ਬੰਦ ਕਰ ਹੁਣ ਪੈ ਜਾ ਟੱਕਣ ਕਿੱਥੇ ਗਿਆ ਅੱਖ ਨਾ ਖੋਲੀ ਹੁਣ ਆਏ ਤਾਂ ਨਿਕਲ ਜਾਣੀ ਹੈ ਸਾਰੀ ਦੱਬ ਨਾ ਜੋਵਾਂ ਸੈੱਟ ਆ ਹੁਣ ਹੁਣ ਵਧੀਆ ਪਾਈ ਆ ਵਧੀਆ ਨਹੀਂ ਪਾਈ ਓ ਨਾ ਮਲਦਾ ਕਰ ਲੋ ਜੋ ਮਲਨੀ ਆ ਨਹੀਂ ਅਬ ਤਾਂ ਪਾਈ ਮੇਰੇ ਹੁਣ ਵਧੀਆ ਪਾਈ ਆ ਹੈ ਲੈ ਹੁਣ ਸ਼ੀਸ਼ੇ 'ਚ ਕੀ ਦੇਖਦਾ ਵਧੀਆ ਪਾਈ ਆ ਹੁਣ ਆਓ ਜੀ ਟਾਈਮ ਹੋ ਗਿਆ 9:45 ਦਾ ਤੇ ਸਾਰੇ ਕੰਮ ਕਰ ਕਰਕੇ ਆਪਾਂ ਹੋ ਗਿਆ ਫ੍ਰੀ ਤੇ ਅੱਜ ਆਪਾਂ ਲੇਟ ਤਾਂ ਹੋ ਗਏ ਲੇਟ ਤਾਂ ਨਹੀਂ ਵੈਸੇ ਰੋਜ਼ ਹੀ ਆਹੀ ਟਾਈਮ ਹੋ ਜਾਂਦਾ ਮਾਰਨਿੰਗ ਕਿਸੇ ਨੇ ਮੈਨੂੰ ਉਠਾਉਣਾ ਨਹੀਂ ਹੈਗਾ ਬਈ ਸੁਣ ਗਿਆ ਆਲੇ ਦੁਆਲੇ ਸਾਰਿਆਂ ਸੁਣ ਗਿਆ ਆਲੇ ਦੁਆਲੇ ਹੈ ਉਹ ਨਹੀਂ ਖੜਕਾਉਂਦੀ ਹੈਗੀ ਮੈਂ ਤਾਂ ਸੌਂ ਜਾਣਾ ਆਰਾਮ ਨਾਲ ਬਸ ਮਾਰਨਿੰਗ ਆਪਦੀ ਮਰਜ਼ੀ ਨਾਲ ਉੱਠਣਾ ਕਿਉਂਕਿ ਕੱਲ੍ਹ ਹੈਗਾ ਸੰਡੇ ਸੰਡੇ ਇੰਜੋਏ ਕਰਨ ਦੇ ਲਈ ਹੁੰਦਾ ਤੇ ਜਿਹੜੀ ਮਾਰਨਿੰਗ ਮਾਰਨਿੰਗ ਨੀਂਦ ਆਉਂਦੀ ਹੁੰਦੀ ਆ ਉਹ ਜ਼ਿਆਦਾ ਵਧੀਆ ਵੈਸੇ ਇੱਕ ਨੋਟ ਕੀਤੀ ਆ ਸੰਡੇ ਨੀਂਦ ਨਹੀਂ ਆਉਂਦੀ ਹੁੰਦੀ ਮਾਰਨਿੰਗ ਤੈਨੂੰ ਦਾਤ ਤਾਂ 7:30 ਵਜੇ ਨਹੀਂ ਮਿਲਣਾ ਨਹੀਂ ਆਉਂਦੀ ਹੁੰਦੀ ਸੰਡੇ ਨੀਂਦ ਕਿਉਂਕਿ ਜਦੋਂ ਅਸੀਂ ਮੰਡੇ ਤੁਹਾਨੂੰ ਕਹਿ ਦੀ ਮੰਡੇ ਹੁਣ ਸੌਣ ਤੋਂ ਪਹਿਲਾਂ ਕਹਿ ਦੀ ਮੰਡੇ ਆ ਸੌਣ ਤੋਂ ਪਹਿਲਾਂ ਕਹਿ ਦੋ ਕੱਲ ਮੰਡੇ ਮੰਡੇ ਸੋਚ ਕੇ ਪਈ ਦੇਖੀ ਨਹੀਂ ਆਉਂਦੀ ਹਨਾ ਵੀ ਕੱਲ ਜੋ ਆਦਾ ਸਕੂਲ ਜਾਣਾ ਤੁਸੀਂ ਸਕੂਲ ਜਾਣਾ ਮੰਡੇ ਆ ਕੱਲ ਜਦੋਂ ਮੈਂ ਸਕੂਲ ਜਾਂਦੀ ਹੁੰਦੀ ਸੀ ਉਦੋਂ ਵੀ ਏਦਾਂ ਹੀ ਹੁੰਦਾ ਸੀਗਾ ਬਾਕੀ ਦੇ ਦਿਨ ਉੱਠ ਨਹੀਂ ਹੁੰਦਾ ਹੁੰਦਾ ਸੀ ਫਿਰ ਮੰਮੀ ਨੇ ਠਾਉਣਾ ਕਿ ਬਸ ਜਿਵੇਂ ਮੰਡੇ ਹੁੰਦਾ ਸੀ
ਤੇ ਮੰਮੀ ਨੇ ਮੰਡੇ ਨੂੰ ਵੀ ਏਦਾਂ ਕਹਿ ਕੇ ਠਾਣਾ ਕਿ ਬਸ ਸੰਡੇ ਆਉਣ ਵਾਲੀ ਆ, ਛੁੱਟੀ ਵਾਲਾ ਦਿਨ ਆਉਣ ਵਾਲੀ ਆ, ਜਦ ਕਿ ਅੱਜ 8 ਦਿਨਾਂ ਬਾਅਦ ਆਉਣਾ ਹੁੰਦਾ ਸੀਗਾ। ਪਰ ਜਿੱਦਣ ਸੰਡੇ ਹੁੰਦਾ ਸੀ ਉਦੋਂ ਸਾਜਰੀ ਉੱਠ ਕੇ ਬਹਿ ਜਾਣਾ, ਉਦੋਂ ਨੀਂਦ ਨੀ ਆਉਂਦੀ ਹੁੰਦੀ ਸੀਗੀ। ਤੇ ਅੱਜ ਮੈਨੂੰ ਬੜੀ ਨੀਂਦ ਆਈ, ਅੱਜ ਮੈਂ ਮਹਿਕ ਨੂੰ ਤਿਆਰ ਕਰਕੇ, ਉਦੋਂ ਬਾਅਦ ਮੈਨੂੰ ਨੀ ਪਤਾ ਮਹਿਕ ਕਦੋਂ ਗਈ ਆ ਸਕੂਲ ਕਦੋਂ ਨਹੀਂ, ਤੇ ਮੈਂ ਫੇਰ ਸੌਂਗੀ। ਸਾਰਿਆਂ ਤੋਂ ਲੇਟ ਉੱਠੀ ਅੱਜ ਮੈਂ, 8 ਵਜੇ ਉੱਠੀ, 8:30। ਔਰ ਕੱਲ ਵੀ ਆਪਾਂ ਏਦਾਂ ਹੀ ਕਰਨਾ, ਆਰਾਮ ਨਾਲ ਉੱਠਾਂਗੇ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਵਲੌਗ ਦੀ ਕਰਦੇ ਆ ਐਂਡਿੰਗ। ਤੇ ਥੋੜਾ ਟਾਈਮ ਆਪਾਂ ਦੇਖੀਏ ਫੋਨ, ਜਿਆਦਾ ਦੇਰ ਨਹੀਂ ਦੇਖਣੀ ਹੁਣ ਅੱਖਾਂ ਕਰਕੇ ਫੋਨ, ਤੇ ਥੋੜਾ ਟਾਈਮ ਦੇਖ ਕੇ ਮੇਨ ਮੇਨ ਜੀ ਰਿਪਲਾਈ ਕਰਕੇ ਉਸ ਤੋਂ ਬਾਅਦ ਕਰੀਏ ਰੈਸਟ। ਤੇ ਉਮੀਦ ਕਰਦੇ ਆ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਔਰ ਪਲੀਜ਼ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਥੈਂਕ ਯੂ, ਗੁੱਡ ਨਾਈਟ।